सत श्री अकाल, चरण कमल सिंह ओल्ड आयुर्वेद दास धूरी पंजाब तो संत गोबिंद दास आयुर्वेदिक सेवा संस्था वालों अच्छे फिर एक होर नुस्खा लैके थोड़ी सेवा च आया। सो नुस्खे मैं उही दसदा हुंना, तुहानू पता ही है वी जिहड़े साडे जमैसी हुंदे ने खानदानी हुंदे ने अते आयुर्वेद दे प्राचीन नुस्खे हुंदे ने, क्योंकि साडी जिहड़ी सेवा आयुर्वेद दी परंपरागत चल रही है जिवें मेरे पिता जी तों जां साडे गुरुआं तों लैके जिहड़ी सेवा चल रही है ते खानदानी, तो जिदे करके मैं जिहड़े साइंटिफिक नुस्खे हुंदे ने आयुर्वेद दे उपर आधारित हुंदे ने आयुर्वेद ते खरे उतरदे ने उही दसदा हुंना जिन्हां दा तुहानू कोई नुकसान ना हो सके। अज की जिहड़ी वीडियो है खासकर नौजवानों वास्ते है, तो जिहड़े नौजवान सोचते ने मरन बारे उन्हां वास्ते यह वीडियो है। तो एक बार अगर तुहानू जिंदगी दे विच आ जिहड़ी वीडियो विच दसूंगा गल्लां मैं, अगर थोड़ी जिंदगी दे विच वी वापरियां ने गल्लां तुसीं मरन बारे सोचदे हो, नौजवान बहुत इहो जिहे ने मैनूं फोन करदे ने, क्योंकि जिहड़ी गल मैं डेली फेस करदा देखदा नौजवानों नूं मिलदा इलाज वास्ते आउंदे ने मेरे कोल, की सोचदे ने उह की उह जिंदगी अपनी नरक समझदे ने, क्यों समझदे ने, किवें समझदे ने, क्यों इन्ने ज़्यादा निराश हुंदे ने जिंदगी तो, भी आह जिहड़ियां थोड़ियां बहुतियां प्रॉब्लमां मुंडिआं नूं हो जांदियां ने, कदे धार दी प्रॉब्लम हो गई डिस्चार्ज होण लग गया और कदे छुपन दोष हो गया नाइटफॉल हो गया कह दिंदे आ, ये छोटी छोटियां गल्लां करके नौजवान इन्ने ज़्यादा अक जांदे ने, कई वारी दवाइयां खा खा थक चुके होंगे ने कितों हल नहीं हुंदा, जदों फिर वह एक सोचते हैं भी असी मर जाइए भी साडा जिंदगी तो खहड़ा सुटूगा मर जाइए भी। दसो मैं यही हाथ जोड़ के बेनती करता हूँ नौजवानों को खासकर भी मर के कोई हल नहीं हुंदा जिंदगी का, अगर थोड़ी समस्या तुसीं इत्थे पैदा हुए हो दुनिया के आए हो तो इत्थे थोड़ी कोई समस्या थोड़ी सहेड़ी गई कोई थोनू मतलब कि प्रॉब्लम होगी कोई ना कोई बीमारी होगी तो ठीक हो जाती होंगी है, मतलब चलता रहिंदा हुंदा सर्कल है जिंदगी च दुख सुख आउंदे ही रहिंदे ने, यह नहीं हुंदा भी तुसीं अक जो भी आह समस्या ठीक नहीं हो रही भी मर जाओ, ये बिल्कुल नहीं, मरन बारे कदे ना सोचा करो। मैं कहना हुंदा भी मैनूं फोन कर लिया करो, बहुत इहो जे नौजवान ने तुसीं यकीन नहीं मनना हज़ारां दी गिनती दे विच कह सकदा मैं, बहुत इहो जे नौजवान ने जिहड़े मैनूं फोन करके दसदे ने भी तुहाडी वीडियो देखी सी भी असीं मरन बारे सोच रहे सी पहलां भी जदों तुहाडी वीडियो देखी उस तों बाद असीं मरन बारे कैंसल करता भी हुण असीं कहिंदे आ भी असीं ठीक हो जाएंगे, हौसला बहुत कहिंदे ने भी सानूं मिलिया, तो यही साडी तां परमात्मा अग्गे अरदास हुंदी है भी तुसीं सारे इसे तरह ठीक होवो, मेरी वीडियो तों तुसीं मोटीवेट होवो, तुसीं अपनी बीमारियां लड़ना सीखो अते ठीक भी होवो, तो यही मेरा जिहड़ा मेन मकसद हुंदा मेन मोटिव मेरा यही है तुहाडे वास्ते फायदा होवे मेरी वीडियो का। बाकी नौजवानों बारे मैं कह रहा भी जिन्हां नूं समस्या आ छोटियां मोटियां प्रॉब्लमां तुहानूं पता ही है मुंडे नूं हो जांदियां ने ਤਾਂ ਆਹ ਵੀਡੀਓ ਤੁਹਾਡੇ ਬਹੁਤ ਕੰਮ ਦੀ ਆ, ਅਤੇ ਬਾਕੀ ਹੋਰਾਂ ਨੂੰ ਵੀ ਤੁਹਾਨੂੰ ਪਤਾ ਹੀ ਹੁੰਦਾ ਵੀ ਯਾਰਾਂ ਦੋਸਤਾਂ ਨੂੰ ਤੁਹਾਡੇ ਸਰਕਲ 'ਚ ਜਾਂ ਜਿਹਨੂੰ ਪਤਾ ਜਿਹਨੂੰ ਪ੍ਰੋਬਲਮ ਆ ਇਹ ਤੁਹਾਨੂੰ ਪਤਾ ਵੀ ਹੋਰਾਂ ਨੂੰ ਵੀ ਹੋਊਗੀ ਵੀ ਉਹਨਾਂ ਵਾਸਤੇ ਵੀ ਵੀਡੀਓ ਫਾਇਦੇਮੰਦ ਹੋ ਸਕਦੀ ਹੈ, ਇਸ ਕਰਕੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਅਤੇ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਅਲੱਗ ਅਲੱਗ ਪਲੇਟਫਾਰਮ 'ਤੇ ਜਿਵੇਂ ਵਟਸਐਪ 'ਤੇ ਸ਼ੇਅਰ ਕਰ ਦਿਆ ਕਰੋ, ਫੇਸਬੁੱਕ 'ਤੇ ਸ਼ੇਅਰ ਕਰ ਦਿਆ ਕਰੋ, ਵਟਸਐਪ ਗਰੁੱਪਾਂ ਸ਼ੇਅਰ ਕਰ ਦਿਆ ਕਰੋ ਅਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਹੋਰ ਦਾ ਕਿਸੇ ਦਾ ਫਾਇਦਾ ਹੋ ਸਕੇ। ਹੁਣ ਜਿਹੜੇ ਨੌਜਵਾਨ ਮਰਨ ਬਾਰੇ ਸੋਚਦੇ ਨੇ ਉਹ ਮੇਰੀ ਗੱਲ ਸੁਣੋ ਪਹਿਲਾਂ ਧਿਆਨ ਨਾਲ, ਹੋਰ ਵੀ ਸੁਣੋ ਸਾਰੇ ਸੁਣੋ, ਜਿਹੜੇ ਮਰਨ ਵਾਲੇ ਨਹੀਂ ਵੀ ਸੋਚਦੇ ਉਹ ਵੀ ਸੁਣੋ ਵੀ ਇਹ ਜਿਹੜੀਆਂ ਪ੍ਰੋਬਲਮਾਂ ਜਿਹਨਾਂ ਨੂੰ ਹੁੰਦੀਆਂ ਨੇ, ਸੁਪਨ ਦੋਸ਼ ਹੋ ਜਾਂਦਾ, ਧਾਤ ਪੈਂਦੀ ਆ, ਵਾਈਟ ਡਿਸਚਾਰਜ ਹੋਣ ਲੱਗ ਜਾਂਦਾ, ਆਪਾਂ ਕਹਿੰਦੇ ਵੀ ਪਾਣੀ ਜਿਹਾ ਆਉਂਦਾ ਪਿਸ਼ਾਬ ਦੇ ਰਸਤੇ ਤੋਂ ਪਾਣੀ ਜਿਹਾ ਆਉਣ ਲੱਗ ਜਾਂਦਾ ਨੌਜਵਾਨਾਂ ਨੂੰ, ਕੋਈ ਜ਼ੋਰ ਦਾ ਕੰਮ ਕਰ ਲੈਂਦੇ ਤਾਂ ਪਾਣੀ ਜਿਹਾ ਨਿਕਲ ਜਾਂਦਾ ਡਿਸਚਾਰਜ ਜਿਹਾ ਹੋ ਜਾਂਦਾ, ਅਗਰ ਕੋਈ ਮਨ ਦੇ ਵਿੱਚ ਐਸਾ ਵਿਚਾਰ ਆਉਂਦਾ ਤਾਂ ਪਾਣੀ ਜਿਹਾ ਨਿਕਲ ਜਾਂਦਾ, ਅਤੇ ਅਗਰ ਕਈਆਂ ਦੇ ਮੈਰਿਜ ਹੋ ਗਈ ਮੁੰਡਿਆਂ ਦੀ ਨੌਜਵਾਨਾਂ ਦੀ ਉਹ ਕਹਿੰਦੇ ਨੇ ਵੀ ਜਦੋਂ ਅਸੀਂ ਫੋਰ ਪਲੇ ਕਰਦੇ ਹਾਂ ਆਪਣੀ ਵਾਈਫ ਦੇ ਨੇੜੇ ਜਾਂਦੇ ਹਾਂ ਤਾਂ ਉਦੋਂ ਪਹਿਲਾਂ ਹੀ ਪਾਣੀ ਜਿਹਾ ਨਿਕਲ ਜਾਂਦਾ, ਵੀ ਇਹ ਪਤਾ ਨਹੀਂ ਕੀ ਗੱਲ ਆ ਵੀ ਜ਼ਿੰਦਗੀ ਨਰਕ ਬਣਾਈ ਪਈ ਆ ਨੇ, ਇਹ ਕਹਿੰਦੇ ਨੇ ਮੈਨੂੰ ਕੋਈ, ਅਤੇ ਕੋਈ ਖਾਸ ਗੱਲ ਨਹੀਂ ਹੁੰਦੀ, ਇਹ ਸਮੱਸਿਆਵਾਂ ਹੋ ਜਾਂਦੀਆਂ ਨੇ, ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਕੋਈ ਗਲਤ ਕੰਮ ਕਰੇ ਨੇ ਵੀ ਤਾਂ ਇਹ ਹੁੰਦੀ ਆ, ਕਿਸੇ ਨੂੰ ਵੀ ਹੋ ਸਕਦੀ ਆ ਕੋਈ ਗੱਲ ਨਹੀਂ, ਕਿਸੇ ਨੂੰ ਵੀ ਕੋਈ ਬਿਮਾਰੀ ਹੋ ਜਾਂਦੀ ਆ ਕੋਈ ਐਡੀ ਗੱਲ ਨਹੀਂ ਹੁੰਦੀ, ਇਸ ਕਰਕੇ ਘਬਰਾਇਆ ਨਾ ਕਰੋ, ਆਪਣੇ ਮਾਂ ਬਾਪ ਨੂੰ ਦੱਸਿਆ ਕਰੋ ਅਗਰ ਤੁਹਾਡੇ ਦਿਮਾਗ 'ਤੇ ਨਹੀਂ ਕੋਈ ਕੰਮ ਕਰਦਾ ਦਿਮਾਗ ਤੁਹਾਡਾ, ਨਹੀਂ ਤੁਸੀਂ ਕੋਈ ਰਸਤਾ ਤੁਹਾਨੂੰ ਲੱਭਦਾ ਹੈ ਠੀਕ ਕਰਨ ਦਾ ਤਾਂ ਆਪਣੇ ਮਾਂ ਬਾਪ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਤੁਹਾਡਾ ਵੱਡਾ ਭੈਣ ਭਾਈ ਹੁੰਦਾ ਕੋਈ ਯਾਰ ਦੋਸਤ ਕੋਈ ਵੀ ਲਾ ਲਓ ਜਿਹੜਾ, ਜਾਂ ਤੁਹਾਡਾ ਮਾਂ ਬਾਪ ਤੁਹਾਡੇ ਘਰ ਮੰਮੀ ਡੈਡੀ ਹੁੰਦੇ ਨੇ ਤਾਂ ਦੱਸਿਆ ਕਰੋ ਪ੍ਰੋਬਲਮ ਆਪਣੀ, ਲੁਕੋਇਆ ਨਾ ਕਰੋ, ਤੁਸੀਂ ਅੰਦਰੋਂ ਅੰਦਰ ਹੀ ਪ੍ਰੋਬਲਮ ਨੂੰ ਲੁਕੋਈ ਜਾਂਦੇ ਹੋ ਆਪਣੇ ਆਪ ਦੇ ਮਤਲਬ ਕਿ ਬੋਝ ਪਾ ਲੈਂਦੇ ਹੋ, ਫਿਰ ਇਹੋ ਜਿਹੇ ਗਲਤ ਵਿਚਾਰ ਮਨ 'ਚ ਲਿਆਉਣ ਵੀ ਸੁਸਾਈਡ ਕਰਨਾ, ਸੋ ਇੱਦਾਂ ਨਾ ਕਰਿਆ ਕਰੋ, ਆਪਣੇ ਪਿੱਛੇ ਮਾਂ ਬਾਪ ਬਾਰੇ ਵੀ ਸੋਚਿਆ ਕਰੋ, ਆਪਣੀ ਜ਼ਿੰਦਗੀ ਬਾਰੇ ਸੋਚਿਆ ਕਰੋ, ਅਤੇ ਇਸ ਪਰ ਇਹ ਸਮੱਸਿਆਵਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕੋਈ ਵੱਡੀ ਗੱਲ ਨਹੀਂ ਹੁੰਦੀ। ਬਾਕੀ ਜਿਹਨਾਂ ਨੂੰ ਨਾਈਟਫਾਲ ਹੁੰਦਾ ਜਾਂ ਵਾਈਟ ਡਿਸਚਾਰਜ ਹੁੰਦਾ, ਇੱਕ ਛੋਟਾ ਜਿਹਾ ਸਿੰਪਲ ਜਿਹਾ ਫਾਰਮੂਲਾ ਦੱਸਣ ਲੱਗਿਆ ਮੈਂ, ਉਮੀਦ ਆ ਵੀ ਤੁਸੀਂ ਇਹਦੇ ਨਾਲ ਠੀਕ ਹੋ ਜਾਓਗੇ,
ਤੇ ਥੋੜੀ ਬਹੁਤੀ ਪ੍ਰੋਬਲਮ ਇਹਦੇ ਨਾਲ ਠੀਕ ਹੋ ਜਾਂਦੀ ਹੈ, ਕੋਈ ਐਸੀ ਗੱਲ ਨਹੀਂ। ਬਾਕੀ ਮੇਰੇ ਕੋਲ ਨੌਜਵਾਨ ਆਉਂਦੇ ਨੇ ਇਲਾਜ ਵਾਸਤੇ ਜਾਂ ਮੈਨੂੰ ਦਵਾਈ ਮੰਗਵਾਉਣ ਵਾਸਤੇ ਕਹਿੰਦੇ ਨੇ, ਤਾਂ ਅਸੀਂ ਬਿਲਕੁਲ ਭੇਜਦਾ ਨਹੀਂ ਹੁੰਦੇ ਦੇਸ਼ ਵਿਦੇਸ਼ 'ਚ, ਕਿਤੇ ਵੀ ਤੁਸੀਂ ਮੰਗਾ ਸਕਦੇ ਹੁੰਦੇ ਹੋ, ਅਤੇ ਕੋਈ ਗੱਲ ਨਹੀਂ ਇਹੋ ਜਿਹੀ ਹੁੰਦੀ, ਮੰਗਾ ਸਕਦੇ ਹੁੰਦੇ, ਔਨਲਾਈਨ ਭੇਜ ਦਿੰਦੇ ਹਾਂ। ਬਾਕੀ ਜਿਹੜੇ ਮੈਨੂੰ ਮਿਲ ਕੇ ਦੱਸਣਾ ਚਾਹੁੰਦੇ ਹੁੰਦੇ ਨੇ ਪ੍ਰੋਬਲਮ ਵੀ ਤੁਹਾਨੂੰ ਮਿਲਣਾ ਸੀ, ਤਾਂ ਐਤਵਾਰ, ਸੋਮਵਾਰ, ਸ਼ੁੱਕਰਵਾਰ ਧੂਰੀ ਆਪਣਾ ਹੈਗਾ ਓਲਡ ਆਯੁਰਵੇਦਾ, ਓਲਡ ਆਯੁਰਵੇਦਾ ਵਿੱਚ ਮੈਂ ਮਿਲਦਾ ਹੁੰਦਾ 11 ਵਜੇ ਤੋਂ 5 ਵਜੇ ਤੱਕ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਦੱਸ ਰਿਹਾ ਤੁਹਾਡੀ ਸੁਵਿਧਾਵਾਂ ਵਾਸਤੇ ਨੇ, ਤੁਹਾਡੇ ਫਾਇਦੇ ਵਾਸਤੇ ਨੇ। ਹੁਣ ਮੈਂ ਨੁਸਖਾ ਦੱਸੂ, ਉਹ ਵੀ ਤੁਹਾਡੇ ਫਾਇਦੇ ਵਾਸਤੇ, ਕਈ ਮੈਨੂੰ ਮਿਲਣਾ ਚਾਹੁੰਦੇ ਨੇ ਅਤੇ ਉਹ ਵੀ ਤੁਹਾਡੇ ਫਾਇਦੇ ਵਾਸਤੇ ਆ। ਬਾਕੀ ਕਈ ਮੁੰਡੇ ਬਾਹਰ ਬੈਠੇ ਨੇ, ਇੰਡੀਆ ਤੋਂ ਬਾਹਰ ਬੈਠੇ ਨੇ, ਦੇਸ਼ ਵਿਦੇਸ਼ 'ਚ ਕਿਤੇ ਬੈਠੇ ਹੁੰਦੇ ਨੇ, ਕਈ ਇੰਡੀਆ 'ਚ ਬੈਠੇ ਨੇ, ਲੋਕਲ ਪੰਜਾਬ 'ਚ ਬੈਠੇ ਨੇ, ਜਿਹੜੇ ਕਹਿੰਦੇ ਨੇ ਵੀ ਅਸੀਂ ਇਹੋ ਜਿਹਾ ਮਨ ਦੇ ਵਿੱਚ ਖਿਆਲ ਆ ਜਾਂਦਾ ਮਰਨ ਬਾਰੇ। ਕਈ ਮੁੰਡੇ ਇਹੋ ਜਿਹੇ ਨੇ ਵੀ ਜਿਹੜੇ ਬਾਹਰ ਬੈਠੇ ਨੇ ਦੇਸ਼ਾਂ ਵਿਦੇਸ਼ਾਂ 'ਚ, ਅਮਰੀਕਾ, ਕਨੇਡਾ, ਇੰਗਲੈਂਡ, ਕੋਈ ਦੁਬਈ, ਕੋਈ ਕਿਤੇ, ਕੋਈ ਕਿਤੇ ਬੈਠੇ ਆ, ਬਾਹਰ ਆਪਣੇ ਕੰਮਾਂ ਕਾਰਾਂ ਵਾਸਤੇ ਗਏ ਹੋਏ ਹੋ, ਤੁਸੀਂ ਆਪਣੀ ਫਿਊਚਰ ਬਣਾਉਣ ਵਾਸਤੇ ਗਏ ਹੋ, ਉੱਥੇ ਜਾ ਕੇ ਤੁਹਾਨੂੰ ਟੈਨਸ਼ਨਾਂ ਆਉਂਦੀਆਂ ਨੇ, ਕੰਮਾਂ ਕਾਰਾਂ ਦੀਆਂ ਟੈਨਸ਼ਨਾਂ ਹੋ ਗਈਆਂ, ਚੱਜ ਨਾਲ ਤੁਹਾਨੂੰ ਨੀਂਦ ਨਹੀਂ ਸੌਂਦੇ ਨਹੀਂ, ਅਤੇ ਉੱਧਰ ਭੱਜ ਨੱਠ ਜਾਂ ਕੋਈ ਸਟੂਡੈਂਟ ਨੇ ਉੱਥੇ ਜਾ ਕੇ ਪੜ੍ਹਾਈ ਵੀ ਕਰਨੀ ਆ, ਕੰਮ ਵੀ ਕਰਨਾ, ਮਤਲਬ ਸਮਝਦੇ ਹਾਂ, ਸਾਰਿਆਂ ਨੂੰ ਟੈਨਸ਼ਨ ਹੁੰਦੀ ਆ ਉੱਥੇ ਜਾ ਕੇ, ਟਾਈਮ ਨਹੀਂ ਹੁੰਦਾ। ਅਤੇ ਉੱਥੇ ਜਾ ਕੇ ਕੋਈ ਇਹੋ ਜਿਹੇ ਨੌਜਵਾਨ ਨੂੰ ਦੱਸਦੇ ਨੇ ਬਾਹਰਲੇ ਮੁਲਕਾਂ 'ਚ ਬੈਠੇ ਨੇ, ਜਿਹੜੇ ਵੀ ਸਾਡਾ ਜ਼ਿੰਦਗੀ ਜਿਉਣ ਦਾ ਬਿਲਕੁਲ ਹੀ ਮਨ ਨਹੀਂ ਹੈਗਾ, ਵੀ ਅਸੀਂ ਮਰਨਾ ਚਾਹੁੰਦੇ ਹਾਂ। ਅਤੇ ਬਹੁਤ ਇਹੋ ਜਿਹੇ ਨੌਜਵਾਨ ਨੇ, ਕਈਆਂ ਨੇ ਮੈਨੂੰ ਦੱਸਿਆ ਵੀ ਸਾਡਾ ਯਾਰ ਦੋਸਤ ਸੀ ਵੀ ਸੁਸਾਈਡ ਕਰ ਲਿਆ ਉਹਨੇ, ਉਹਨੂੰ ਆਹੀ ਸਮੱਸਿਆ ਸੀ ਵੀ ਅੱਕਿਆ ਪਿਆ ਸੀ ਉਹ ਆਪਣੀ ਜ਼ਿੰਦਗੀ 'ਚੋਂ ਆਹ ਸਮੱਸਿਆ ਕਰਕੇ ਵੀ ਸੁਸਾਈਡ ਕਰ ਲਿਆ ਉਹਨੇ। ਇੱਕ ਮੈਨੂੰ ਅੱਜ ਫੋਨ ਆਇਆ, ਉਹ ਮੁੰਡਾ ਕਹਿੰਦਾ ਵੀ ਮੇਰਾ ਯਾਰ ਦੋਸਤ, ਇੱਕ ਮੈਨੂੰ ਵੀ ਕਹਿੰਦਾ ਪ੍ਰੋਬਲਮ ਆ ਇਹ, ਕਹਿੰਦਾ ਮੇਰਾ ਯਾਰ ਦੋਸਤ ਸੀ, ਉਹਨੂੰ ਪ੍ਰੋਬਲਮ ਸੀ, ਉਹਨੇ ਸੁਸਾਈਡ ਕਰ ਲਿਆ, ਦੱਸਿਆ ਨਹੀਂ ਕਿਸੇ ਨੂੰ, ਵੀ ਬਹੁਤ ਉਹਨੇ ਇਲਾਜ ਇਲੂਜ ਕਰਵਾਇਆ, ਠੀਕ ਨਹੀਂ ਹੋਇਆ। ਮਤਲਬ ਮੈਂ ਹੱਥ ਜੋੜਦਾ, ਐਵੇਂ ਨਾ ਇਹੋ ਜਿਹਾ ਕਦਮ ਚੱਕਿਆ ਕਰੋ, ਹੌਸਲਾ ਰੱਖਿਆ ਕਰੋ, ਤੁਸੀਂ ਮੇਰੇ ਨਾਲ ਗੱਲ ਕਰੋ ਜਾਂ ਆਪਣੇ ਮੰਮੀ ਡੈਡੀ ਨੂੰ ਦੱਸੋ, ਕੋਈ ਇਹੋ ਜਿਹੀ ਗੱਲ ਨਹੀਂ, ਸਾਰਾ ਕੁਛ ਠੀਕ ਹੋ ਜਾਂਦਾ। ਬਾਕੀ ਆ ਨੁਸਖਾ ਤੁਸੀਂ ਕਰ ਲਓ ਜਿਨ੍ਹਾਂ ਨੇ ਕਰਨਾ, ਬਾਕੀ ਮਰਨ ਬਾਰੇ ਕਦੇ ਨਾ ਸੋਚਿਆ ਕਰੋ। ਮੈਂ ਹੱਥ ਜੋੜ ਕੇ ਬਾਰ ਬਾਰ ਇਹੀ ਬੇਨਤੀ ਕਰਦਾ ਨੌਜਵਾਨਾਂ ਨੂੰ ਵੀ ਮਰਨ ਬਾਰੇ ਨਾ ਸੋਚਿਆ ਕਰੋ, ਕੋਈ ਵੀ ਸਮੱਸਿਆ ਆਉਂਦੀ ਹੈ, ਚਾਹੇ ਕੋਈ ਮਰਦਾਨਾ ਕਮਜ਼ੋਰੀ ਹੈ, ਚਾਹੇ ਕੁਛ ਵੀ ਹੈ, ਸਾਰਾ ਠੀਕ ਹੋ ਜਾਂਦਾ। ਜਿੰਨਾ ਚਿਰ ਜਿਵੇਂ ਕਹਿੰਦੇ ਹੁੰਦੇ ਨਾ, ਜਾਨ ਹੈ ਜਹਾਨ ਹੈ, ਜੇ ਸਾਡੀ ਜਾਨ ਹੈ ਤਾਂ ਹੀ ਸਾਰਾ ਕੁਛ ਹੈ, ਜੇ ਤੁਸੀਂ ਮਰ ਗਏ, ਅਸੀਂ ਮਰ ਗਏ, ਫਿਰ ਫਾਇਦਾ ਕੀ ਹੈ? ਤੁਹਾਡੇ ਪਿੱਛੇ ਤੁਹਾਡੇ ਬੱਚੇ ਹੁੰਦੇ ਨੇ, ਕਿਸੇ ਦੇ ਮਾਂ ਬਾਪ ਹੁੰਦੇ ਨੇ, ਉਹ ਰੁਲ ਜਾਂਦੇ ਨੇ, ਕੀ ਕੀ ਸੁਪਨੇ ਪਰੋਏ ਹੁੰਦੇ ਨੇ ਮਾਪਿਆਂ ਦੇ। ਇਸ ਕਰਕੇ ਨੌਜਵਾਨਾਂ ਨੂੰ ਇਹੀ ਬੇਨਤੀ ਆ ਵੀ ਤੁਸੀਂ ਮਰਨ ਬਾਰੇ ਬਿਲਕੁਲ ਨਾ ਸੋਚਿਆ ਕਰੋ, ਬਿਲਕੁਲ ਤੁਹਾਡੀ ਸਮੱਸਿਆ ਦਾ ਹੱਲ ਹੋ ਜਾਂਦਾ ਹੁੰਦਾ। ਕਈਆਂ ਨੂੰ ਟਾਈਮ ਲੱਗ ਜਾਂਦਾ, ਤੁਸੀਂ ਕਹਿੰਦੇ ਵੀ ਅਸੀਂ ਇਲਾਜ ਬਹੁਤ ਕਰਾਇਆ, ਕਿਸੇ ਨੂੰ ਕਈ ਵਾਰੀ ਕਿਤੋਂ ਨਹੀਂ ਆਰਾਮ ਆਉਂਦਾ, ਕਿਤੋਂ ਆਰਾਮ ਆ ਜਾਂਦਾ। ਇਸ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ, ਤੁਸੀਂ ਮੈਨੂੰ ਬੇਝਿਜਕ ਫੋਨ ਕਰ ਸਕਦੇ ਹੋ, ਮਿਲ ਸਕਦੇ ਹੋ, ਦਵਾਈ ਮੰਗਵਾ ਸਕਦੇ ਹੋ। ਮੈਂ ਕਿਹਾ ਨੁਸਖਾ ਕਰ ਲਓ, ਇੱਕ ਤਾਂ ਤੁਸੀਂ ਲੈ ਲਓ ਤ੍ਰਿਫਲਾ ਚੂਰਨ, ਤ੍ਰਿਫਲਾ ਚੂਰਨ ਸਾਰੇ ਕਿਤੇ ਮਿਲ ਜਾਂਦਾ, ਤ੍ਰਿਫਲਾ ਚੂਰਨ ਬਣਦਾ ਜੇ ਤੁਸੀਂ ਆਪ ਬਣਾਉਣਾ ਹੋਵੇ, ਹਾਰਡ ਡੱਬੇ ਜਿਹੜਾ ਔਲਾ, ਹੇੜਕਾਂ ਤੋਂ ਬਿਨਾਂ ਸਾਰੀਆਂ ਚੀਜ਼ਾਂ ਲੈਣੀਆਂ ਹੁੰਦੀਆਂ ਨੇ, ਆਪਣਾ ਛਿਲਕਾ ਲੈਣਾ ਹੁੰਦਾ, ਹਾਰਡ ਦਾ ਛਿਲਕਾ ਲੈਣਾ ਹੁੰਦਾ, ਭੇੜੇ ਦਾ ਛਿਲਕਾ ਲੈਣਾ ਹੁੰਦਾ, ਅਤੇ ਔਲਾ ਲੈਣਾ ਹੁੰਦਾ, ਔਲਾ ਵੀ ਹੇੜਕਾਂ ਤੋਂ ਬਿਨਾਂ। ਤਿੰਨਾਂ ਨੂੰ ਬਰਾਬਰ ਮਾਤਰਾ 'ਚ ਲੈ ਕੇ, ਅਗਰ ਤੁਸੀਂ ਚੂਰਨ ਬਣਾਉਣਾ, ਆਪ ਚੂਰਨ ਬਣਾ ਸਕਦੇ ਹੋ, ਚਿੱਚਾ ਚੂਰਨ ਬਣਾ ਕੇ ਉਹਦਾ ਛਾਣ ਲਓ। ਅਗਰ ਤੁਸੀਂ ਬਣਿਆ ਬਣਾ ਲੈਣਾ ਤਾਂ ਤ੍ਰਿਫਲਾ ਚੂਰਨ ਤੁਸੀਂ ਬਣਿਆ ਬਣਾ ਲੈ ਲਓ। ਜਿਵੇਂ ਮੰਨ ਲਓ 100 ਗ੍ਰਾਮ ਤ੍ਰਿਫਲਾ ਚੂਰਨਾ, ਤਾਂ 100 ਗ੍ਰਾਮ ਉਹਦੇ ਵਿੱਚ ਤੁਸੀਂ ਪਾ ਲੈਣਾ ਇਸਬਗੋਲ ਦਾ ਬਰਾਦਾ। ਇਸਬਗੋਲ ਜਿਹੜਾ ਹੁੰਦਾ ਪਿਸ, ਮਤਲਬ ਕਿ ਜਿਹੜਾ ਬੂਰਾ ਹੁੰਦਾ ਬਰਾਦਾ, ਇਸਬਗੋਲ ਦਾ ਛਿਲਕਾ ਕਹਿੰਦੇ ਹਾਂ, ਉਹ 100 ਗ੍ਰਾਮ ਮਿਲਾ ਲੈਣਾ ਤ੍ਰਿਫਲੇ ਚੂਰਨ ਦੇ ਵਿੱਚ। 100 ਗ੍ਰਾਮ ਵੀ ਤੁਸੀਂ ਮਿਲਾ ਲੈਣਾ ਮਿਸ਼ਰੀ, ਧਾਗੇ ਵਾਲੀ ਮਿਸ਼ਰੀ ਪੀਸ ਲਓ, ਤਿੰਨੇ ਚੀਜ਼ਾਂ ਨੂੰ 100-100 ਗ੍ਰਾਮ ਮਿਲਾ ਲੈਣਾ। ਜਿਹੜਾ ਇਸਬਗੋਲ ਦਾ ਬਰਾਦਾ ਉਹ ਇੱਦਾਂ ਹੀ ਸਾਫ ਤੇ ਹੀ ਮਿਕਸ ਕਰਨਾ ਆਪਾਂ ਨੇ, ਬੁਰਾਦਾ ਜਿਹੜਾ ਬੂਰਾ ਇਸਬਗੋਲ ਦਾ ਛਿਲਕਾ ਉਹਨੂੰ ਪੀਸਣਾ ਨਹੀਂ ਹੈਗਾ, ਬਾਕੀ ਚੂਰਨ ਦੇ ਮਿਸ਼ਰੀ ਨੂੰ ਪੀਸ ਕੇ ਛਾਣ ਲੈਣਾ, ਇਸਬਗੋਲ ਦਾ ਬਰਾਦਾ ਬਾਅਦ ਦੇ ਵਿੱਚ ਮਿਕਸ ਕਰ ਦੇਣਾ। ਇਹਦਾ 1 ਚਮਚ ਰਾਤ ਨੂੰ ਪੈਣ ਲੱਗੇ ਪਾਣੀ ਨਾਲ ਲੈਣਾ, 1 ਚਮਚ ਸਵੇਰੇ ਖਾਲੀ ਪੇਟ ਪਾਣੀ ਨਾਲ ਲੈਣਾ, 2 ਟਾਈਮ ਲੈਣਾ। ਅਤੇ ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ ਉਹ ਰਾਤ ਨੂੰ ਇਹਨੂੰ ਲੈਣ ਗਰਮ ਪਾਣੀ ਨਾਲ, ਕੋਸੇ ਪਾਣੀ ਨਾਲ, ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ ਨਾਲ ਉਹ ਰਾਤ ਨੂੰ ਕੋਸੇ ਪਾਣੀ ਨਾਲ ਲੈਣ, ਜਿਨ੍ਹਾਂ ਨੂੰ ਕਬਜ਼ ਨਹੀਂ ਹੈਗੀ ਉਹ ਨੋਰਮਲ ਪਾਣੀ ਨਾਲ ਰਾਤ ਨੂੰ ਲੈਣਾ 1 ਚਮਚ ਦਾ, 1 ਚਮਚ ਸਵੇਰੇ, 1 ਤੋਂ 2 ਚਮਚ ਵੀ ਲੈ ਸਕਦੇ, 2 ਚਮਚ ਵੀ ਚੱਲਣਗੇ, ਸਵੇਰੇ ਸ਼ਾਮ 2 ਟਾਈਮ ਲੈ ਲਓ। ਸੋਪਨ ਦੋਸ, ਧਾਤ, ਡਿਸਚਾਰਜ ਹੋਣਾ, ਸਾਰੇ ਰੋਗਾਂ 'ਚ ਤੁਹਾਨੂੰ ਫਾਇਦਾ ਕਰੋ। ਬਾਕੀ ਗਰਮ ਚੀਜ਼ਾਂ, ਤੇਜ਼ ਮਿਰਚ ਮਸਾਲਿਆਂ ਦਾ ਪਰਹੇਜ਼ ਰੱਖੋ, ਬਾਕੀ ਸਟ੍ਰੈਸ ਨਾ ਲਓ, ਨੀਂਦ ਪੂਰੀ ਕਰੋ, ਲੇਟ ਨਾ ਸੋਇਆ ਕਰੋ ਅਤੇ ਜਲਦੀ ਸੋਵੋ, ਨੀਂਦ ਆਪਣੀ ਪੂਰੀ ਕਰੋ। ਸੋ ਦਿਮਾਗ ਰਿਲੈਕਸ ਹੋਣਾ ਚਾਹੀਦਾ, ਸੋ ਇਸ ਕਰਕੇ ਆਪਣੇ ਗਰਮ ਚੀਜ਼ਾਂ ਨਹੀਂ ਖਾਣੀਆਂ, ਪਰਹੇਜ਼ ਰੱਖਣਾ, ਦਿਨ ਦੇ ਵਿੱਚ ਪਾਣੀ ਘੰਟੇ ਘੰਟੇ 2-2 ਘੰਟੇ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਜ਼ਰੂਰ ਪੀਆ ਕਰੋ। ਸੋ ਇਹ ਗੱਲਾਂ ਦਾ ਥੋੜ੍ਹਾ ਧਿਆਨ ਰੱਖਣਾ, ਫਲ ਫਰੂਟ ਖਾਓ, ਫਾਸਟ ਫੂਡ, ਤੇਜ਼ ਮਿਰਚ ਮਸਾਲੇ ਨਾ ਖਾਓ, ਗਰਮ ਚੀਜ਼ਾਂ ਦਾ ਪਰਹੇਜ਼ ਰੱਖੋ। ਬਾਕੀ ਹੋਰ ਵੀਡੀਓ ਲੈ ਕੇ ਜਲਦੀ ਆਊਂਗਾ, ਤਾਂ ਦਿਓ ਅੱਗੇ, ਖੁਸ਼ ਰਹੋ, ਤੰਦਰੁਸਤ ਰਹੋ।